एग्जाम के पॉइंट ऑफ व्यू नाल जेडे भी पॉइंट मोस्ट इंपोर्टेंट ने तो एग्जाम डायरैक्टली पूछे जाते हैं इस वीडियो विच, इस पीडीएफ विच मैं सिर्फ उही पॉइंट इनकलूड किए हुए हैं। यह नोट्स मैं अपने एग्जाम वास्ते तैयार किए हुए हैं। आई होप थोनों भी यह बेनीफिशियल लगनगे, तो करके इन्हों ईजली ना लो एंड नाल दी नाल अपनी नोटबुक उपर राइट डाउन जरूर करते रहो। तो हर एग्जाम भारतीय संविधान दी अनुसूचियां ने शड्यूल ने उन्हां बारे एक क्वेश्चन तुहानू एग्जाम जरूर देखने को मिलेगा। तो यह वीडियो जो तुसीं पूरी देख लोगे तो एक क्वेश्चन तुहाडा पक्का इस वीडियो वालों हो जाएगा। टाइम वेस्ट नहीं करते आपां अज की क्लास स्टार्ट कर लें। सब तो पहले गल करिए डायरैक्टली एग्जाम क्वेश्चन पूछा जाता है कि भारतीय संविधान जो वर्तमान टाइम टोटल कितनियां अनुसूचियां ने, किन्ने मतलब किन्ने शेड्यूल ने। तो याद रखियो 12 अनुसूचियां ने, पर जिहड़ा 26 जनवरी 1950 जिहड़ा अपना संविधान लॉन्च होया सी उस विच टोटल अपने 385 आर्टिकल सी ते 8 अनुसूचियां सी ते 22 भाग से। याद रखियो जे संविधान 26 जनवरी 1950 की गल एग्जाम पूछी जाए तो 8 अनुसूचियां सी, जे वर्तमान संविधान कितनियां अनुसूचियां ही पूछा जाए तो 12 अनुसूचियां ने। इस तों बाद गल करिए अनुसूची नंबर 1 की गल कर लैंदे आं। 12 विचों जिहड़ी पहली अनुसूची है उस विच की कुछ इन्हां ने मैनशन किया होया। अनुसूची नंबर 1 विच भारत के जिहड़े भी स्टेट ने, जिहड़े भी केंद्र शासित प्रदेश ने, उन्हां दे नाम लिखे हुए ने। इत्थे मैं नाम दी थां ते नाल लिखता गलती नाल, तां तुसीं लिखियो जे राइट डाउन कर रहे हो तां। जिहड़े भी स्टेट ने भारत विच केंद्र शासित प्रदेश ने उन्हां दे नाम सूचनाबद्ध तरीके नाल लिखे हुए ने कि पहला स्टेट है जिहड़ा भारत दा यह है, दूसरा यह है, तीसरा यह है। तो ओवरऑल गल करिए पहली अनुसूची विच स्टेट अते यूनियन टैरिटरीज बारे मैनशन है। एग्जाम इन्हां रिलेटड क्वेश्चन की बनता है, एग्जाम तो क्वेश्चन पुट कर दिता जाएगा कि भारतीय स्टेट अते यूनियन टैरिटरी बारे किहड़ी अनुसूची विच जिक्र किया गया है। तो अनुसूची एक विच जां इस तों उल्ट करके अनुसूची एक विच किस दे रिलेटड जिक्र किया गया, तो आपां नूं याद रखना हुंदा है स्टेट एंड यूनियन टैरिटरी बारे अनुसूची नंबर 1 विच जिक्र किया गया है। अनुसूची 2 नंबर की गल करिए जी, सैकेंड अनुसूची अपनी, उस विच जिहड़े संविधानक पद ने उन्हां ते बैठे हुए व्यक्तियों की सैलरी तनखा यानी वेतन बारे दसाया गया है कि किसनों कितनी सैलरी मिले। जिहड़े भी संविधान विच पद जिहड़े हाई पद ने उन्हां नूं डिसाइड किए गए उन्हां दी सैलरी बारे इस विच मैनशन किया हुआ है। तो डायरैक्टली एग्जाम क्वेश्चन पूछा भी गया सी सब इंस्पैक्टर के एग्जाम विच कि संविधानक पद के सैलरी बारे किहड़ी अनुसूची विच दस्सिया गया। तो अनुसूची 2 तुसीं याद रखियो। तो इस तों अलावा कुछ इंपोर्टेंट पॉइंट होर, जिहड़ी सब तो वड्डी पोस्ट हुंदी आ उह राष्ट्रपति दी हुंदी आ, ते राष्ट्रपति दी तनखाह बारे भी शड्यूल नंबर 2 यानी अनुसूची नंबर 2 विच मैनशन किया हुआ। एग्जाम विच क्वेश्चन पूछ लिया जाता है कि राष्ट्रपति दी तनखाह किन्नी हुंदी है, तो याद रखियो 5 लाख रुपए इसकी तनखाह हुंदी है। इस तों बाद गल करिए इंपोर्टेंट पॉइंट की, भारत राज्यां दे राजपाल यानी गवर्नर दी तनखा किन्नी होंदी है, तो 3.50 लाख मतलब 3.5 लाख रुपए सैलरी होंदी है। तो इस बारे भी शड्यूल नंबर 2 विच मैनशन है। इस तों बाद गल करिए लोक सभा दे स्पीकर दी सैलरी किन्नी होंदी है, तो 4 लाख होंदी है। तो इस बारे भी शड्यूल नंबर 2 विच मैनशन किया गया है कि लोक सभा दे स्पीकर नूं इन्नी सैलरी मिलेगी। इस तों बाद नैक्सट पॉइंट की गल करिए, सभापति की तनखा बारे भी पूछ लिया जाता है, तो 4 लाख रुपए सैलरी सभापति की सैलरी होंदी है। इस तों बाद सुप्रीम कोर्ट के जजां की जिहड़ी सैलरी हुंदी है वह भी अनुसूची 2 नंबर विच मैनशन की है किन्नी तनखा मिलेगी, तो चीफ जस्टिस की सैलरी जिहड़ी 2,80,000 रुपए हुंदी है, ते अदर जज हुंदे जिहड़े चीफ जस्टिस के नीचे हुंदे जिहड़े उन्हां दी सैलरी 2,50,000 तक इन्हां दी सैलरी हुंदी है। इस तों इलावा राज्यां दे हाई कोर्ट दे जिहड़े चीफ जज हुंदे ने, मतलब कि अपने स्टेट दे जज हुंदे ने, उन्हां दी सैलरी दी गल करिए तां 2.5 लख रुपए इत्थे इन्हां ने दसी हुई है, अते न्यायपालिका दे जिहड़ा जज हुंदी है उन्हां दी भी 2.5 लख रुपए 2,25,000 रुपए सैलरी इन्हां दी हुंदी है। तो यह शड्यूल नंबर 2 विच पूरा मैनशन किया हुआ है। इस तों इलावा CAG यानी कैग बारे भी अनुसूची नंबर 2 विच लिखा हुआ, तो इन्हां दी सैलरी या वह 2.5 लख रुपए सैलरी हुंदी है। दोस्तों सिर्फ एग्जाम के पॉइंट ऑफ व्यू नाल जिहड़े जिहड़े इंपोर्टेंट पॉइंट्स ने वह इस क्वेश्चन इस PDF विच इनकलूड ने। जे तुसीं इन्हां नूं बाय करना चाहुंदे हो, मतलब हर कॉन्स्टेबल दे एग्जाम दे रिलेटड हर टॉपिक रिलेटड इंपोर्टेंट क्वेश्चन की PDF फाइल तुसीं बाय करना चाहते हो, हर PDF फाइल का प्राइस सिर्फ 44 रुपीज़ है, तो यह मेरा इंस्टाग्राम ID नंबर है, इस पर मैं फॉलो करके मेरे गल करके पूरी जानकारी लैके फिर तुसीं इन्ना इंपोर्टेंट क्वेश्चन की PDF फाइल में बाय कर सकते हो। काफ़ी कैंडीडेट्स ने यह PDF फाइल ऑलरेडी बाय कर लिया, जो तुसीं भी अपने एग्जाम की तैयारी में परफेक्ट बनाना चाहते हो तो एक बार PDF फाइल में जरूर बाय कर लियो। तो इस तों बाद आपां गल कर लैंदे आं अनुसूची नंबर 3 की।
अनुसूची नंबर 3 विच शब्द यानी ओट बारे मैंशन किया है कि जो भी संविधानक पद ते लोग बैठे ने उन्होंने किस दे अंडर शब्द का सैट किए जाते हैं, उन्होंने एक शब्द लेनी पैंदी है, कसम लेनी पैंदी है कि वह अपने काम के प्रति अटल रहणगे। तो इस अनुसूची नंबर 3 विच यह मैंशन किया है कि किहड़े पद दे जिहड़े उत्तराधिकारी नूं उन्हूं किस दे अंडर जिहड़ी शपथ लैनी है, तो इस शपथ बारे पूरी डिटेल विच दस्या गया है ते की शपथ विच बोलना है ते किस तरह यह कसम आपां खानी है, इस तरह दी गल्लां जिहड़ी अनुसूची नंबर 3 विच कीती हुई है। पर बच्चे कन्फ्यूज़ हो जाते हैं, हुण मैं दस दिता तुहानूं कि अनुसूची नंबर 3 विच शपथ बारे दस्या होया, तो हुण जिहड़े भी तुसीं राष्ट्रपति उपराष्ट्रपति बारे भी सोच लोगे कि अनुसूची नंबर 3 विच ही है शपथ लेंदे ने, तो एग्जाम विच क्वेश्चन ये तुसीं गलत कर सकदे हो। याद रखियो राष्ट्रपति अते उपराष्ट्रपति दी शपथ दा प्रावधान हुंदा जिहड़ा अनुसूची 3 विच नहीं है। राष्ट्रपति है, वाइस प्रैजीडेंट है, गवर्नर है, इन्हां दे अलग अलग आर्टिकलों विच अलग अलग आर्टिकलों विच प्रावधान किया होया है कि जिवें प्रैजीडेंट दी शपथ किवें लिती जाएगी, कौन इस किस दे अंडर यह शपथ लेवेगा प्रैजीडेंट, इस बारे आर्टिकल 60 विच लिखा होया है। तो वाइस प्रैजीडेंट की गल करिए, किस दे अंडर वाइस प्रेजीडेंट शपथ लेगा, किस दे मतलब कि अंतर्गत कौन इसनों शपथ दवावेगा, इस बारे आर्टिकल 69 विच लिखा होया है। तो गवर्नर की गल करिए, यह गवर्नर किस दे अंडर किस दे अंतर्गत यह शपथ लेगा, तो यह आर्टिकल 159 विच लिखा होया। तो याद रखियो आर्टिकल 60, आर्टिकल 69, आर्टिकल 159, यह 3 अलग अलग आर्टिकल ने, तो प्रेजीडेंट वाइस प्रेजीडेंट गवर्नर वास्ते यह अलग अलग शपथ का प्रावधान किया होया है। मोस्टली तुहानू एग्जाम विच इस तरह के क्वेश्चन देखने को मिलेंगे कि राष्ट्रपति किस दे अंडर शपथ लैंदा है, मतलब राष्ट्रपति नूं शपथ कौन दवांदा है। याद रखियो राष्ट्रपति नूं चीफ जस्टिस ऑफ इंडिया वल्लों शपथ दिलाई जाती है, तो उपराष्ट्रपति हुंदा जिहड़ा उसनूं राष्ट्रपति वल्लों शपथ दिलाई जाती है, तो राज्यपाल नूं राज दे मुख जज वल्लों मतलब स्टेट दे जज वल्लों शपथ दिलाई जाती है। प्रैजीडेंट, वाइस प्रैजीडेंट ते राज्यपाल, यह तिन्ने तां शपथ अनुसूची नंबर 3 विच नहीं लै सकते। तो हुण इत्थे आपां गल कर लैने आ शड्यूल विच जिहड़े जिहड़े शब्द लैंदे ने, मतलब कि अनुसूची नंबर 3 विच जिहड़े जिहड़े शब्द लैंदे ने मिनिस्टर ऑफ यूनियन, पार्लीमेंट दे मैंबर भी शड्यूल नंबर 3 दे अकॉर्डिंग ही शब्द लैंदे ने, अते पार्ली मैंबर ऑफ इलैक्शन मतलब कि जिहड़े भी पार्लीमेंट विच पार्लीमेंट की जिहड़े इलैक्शन लड़ना चाहुंदे ने उन्हां नूं भी इलैक्शन लड़न तो पहले शपथ लैनी पैंदी है, तां उह भी अनुसूची 3 विच ही जिक्र किया गया। इस तों इलावा मुख्यमंत्री की शपथ, जिहड़े भी अपने स्टेट के मुख्यमंत्री हुंदे उह भी शपथ शड्यूल नंबर 3 के अकॉर्डिंग ही लैंदे ने, विधान मंडल के सदस्यों की शपथ उह भी शड्यूल नंबर 3 के अकॉर्डिंग ही शपथ लैंदे ने। इस तों इलावा सुप्रीम कोर्ट, हाई कोर्ट ते CAG यानी कैग दे जिहड़े भी मैंबर हुंदे ने इन्हां दी शपथ दा प्रावधान भी अनुसूची नंबर 3 विच ही है। उम्मीद है दोस्तों तुहानूं पूरी गल समझ च आ रही है, जे समझ च आ रही है तां वीडियो विच यस लिख के कमेंट जरूर कर दिओ। इस तों बाद गल करिए अनुसूची नंबर 4 दी, गल करिए अनुसूची नंबर 4 विच राज्य सभा दी सीटां दा बंटवारा विभाजन आपां कह सकदे हां किवें कीता जाएगा, इस बारे राज्य सभा दी सीटां बारे अनुसूची नंबर 4 विच पूरा जिक्र किया होया है। तो तुहानूं जिवें कि पता है राज्य सभा दी कुल सीटां दी संख्या 245 है। हुण एग्जाम विच क्वेश्चन की बन सकता है कि राज्य सभा दी सीटां बारे किहड़ी अनुसूची विच दस्सा गया, तां अनुसूची नंबर 4 विच है। जे क्वेश्चन यह पुट होगा राज्य सभा विच कुल सीटां दी संख्या किन्नी है, तां 245 तुहानूं याद रखना होगा। इस तों बाद गल करिए अनुसूची नंबर 5 दी, गल करिए भारत दे जनजाति खेत्र ने आरक्षित खेत्र दे जिहड़े लोग ने SC ST ते प्रशासन दे संबंधी विच अनुसूची नंबर 5 विच लिखा गया। कहण दा भाव यह है कि SC ST लई जिहड़ी भी स्कीमां आउणगीआं किवें इन्हां नूं दित्ती जाएगी, इस तरह की पूरी डिटेलिंग SC ST कैंडीडेट या जनजाति दे लोग ने इन्हां वास्ते अनुसूची नंबर 5 विच पूरा प्रावधान किया होया कि इन्हां नूं कौन किवें कदों कित्थे जिहड़े भी बेनीफिट्स ने उह प्रोवाइड करवाए जा सकते हैं। इस तों बाद गल करिए अनुसूची नंबर 6 दी, डायरैक्ट हैड कॉन्सटेबल दे एग्जाम विच इह क्वेश्चन पूछा गया सी कि अनुसूचियों विच 4 राज्यां दे प्रशासन बारे दस्या गया है, 4 राज्यां दे बारे किहड़े-किहड़े राज ने, आसाम, त्रिपुरा, मेघालय। ते क्वेश्चन की बनया सी हैड कॉन्सटेबल दे एग्जाम विच 4 राज्यां दे प्रशासन बारे किहड़ी अनुसूची विच लिखा गया, सीधी जी गल है अनुसूची नंबर 6 विच लिखा गया। तो एग्जाम नूं इह क्वेश्चन नूं इह घुमा फिरा के भी पूछ सकदे ने कि अनुसूची नंबर 6 विच किन्ने राज्यां बारे दसा गया जां किहड़े-किहड़े राज्यां बारे दसा गया। तो याद रखियो आसाम, त्रिपुरा, मेघालय ते मिजोरम। इस नूं जे तुसीं ट्रिक नाल याद करना चाहो तां ATM 2 याद रख सकते हो, A मैने आसाम, T मैने त्रिपुरा, M मैने मेघालय, M2 मतलब 2 M हो गए, तो
सैकेंड एम मीन मिजोरम। मैं इस तरह याद रखे हुए, आई होप तुहानू भी यह बेनीफिशियल लगेगी गल। इस तो बाद गल करिए अनुसूची नंबर 7 की गल करिए। अनुसूची नंबर 7 विच की लिखा हुआ है कि केंद्र अते राज दीआं शक्तियां दा अधिकार दा विभाजन, मतलब केंद्र कोले की कुछ कर सकदा केंद्र अते राज की कुछ कर सकदे, किहड़ी किहड़ियां शक्तियां उस कोल होणगीआं, इस बारे अनुसूची नंबर 7 विच लिखा हुआ है। सब तो पहला गल करिए जिहड़ी केंद्र दी जिहड़ी शक्तियां होंदीआं उस नूं संघ सूची विच लिखा हुआ है, मतलब संघ सूची ਵਿੱਚ ਕੁਝ ਅਧਿਕਾਰ ਕੇਂਦਰ ਕੋਲ ਹੁੰਦੇ ਆ, ਰਾਜ ਸੂਚੀ ਦੇ ਅਕੋਰਡਿੰਗ ਕੁਝ ਅਧਿਕਾਰ ਸਟੇਟ ਕੋਲ ਹੁੰਦੇ ਆ। ਇਸ ਤੋਂ ਇਲਾਵਾ ਸਮਵਰਤੀ ਸੂਚੀ ਹੁੰਦੀ ਆ, ਮਤਲਬ ਰਾਜ ਸਟੇਟ ਅਤੇ ਕੇਂਦਰ ਦੀ ਜਿਹੜੀ ਸ਼ਕਤੀਆਂ ਦੀ ਵੰਡ ਹੋ ਗਈ, ਉਸ ਤੋਂ ਇਲਾਵਾ ਜਿਹੜੇ ਬਾਕੀ ਸ਼ਕਤੀਆਂ ਬਚ ਗਈ ਉਹ ਸਮਵਰਤੀ ਸੂਚੀ ਵਿੱਚ ਇਨਕਲੂਡ ਕਰ ਦਿੱਤੇ ਜਾਂਦੇ ਨੇ ਅਤੇ ਇਹ ਦੋਵਾਂ ਨੂੰ ਦੇ ਦਿੱਤੀ ਜਾਂਦੀ ਆ। ਜਦੋਂ ਜ਼ਰੂਰਤ ਪੈ ਸਕਦੀ ਆ ਤਾਂ ਸਮਵਰਤੀ ਸੂਚੀ ਵਿਚਲੇ ਅਧਿਕਾਰ ਨੇ ਉਹ ਕੇਂਦਰ ਵੀ ਯੂਜ਼ ਕਰ ਸਕਦਾ ਅਤੇ ਸਟੇਟ ਵੀ ਯੂਜ਼ ਕਰ ਸਕਦਾ ਹੈ। ਇਸ ਤੋਂ ਇਲਾਵਾ ਸਮਵਰਤੀ ਸੂਚੀ ਬਾਰੇ ਇੱਕ ਕੁਝ ਦੋ ਤਿੰਨ ਇੰਪੋਰਟੈਂਟ ਪੁਆਇੰਟ ਯਾਦ ਰੱਖ ਲਓ, ਇਗਜ਼ਾਮ ਵਿੱਚ ਪੁੱਛੇ ਜਾਂਦੇ ਨੇ। ਸਮਵਰਤੀ ਸੂਚੀ ਵਿੱਚ 52 ਵਿਸ਼ੇ ਨੇ, ਮਤਲਬ ਜਿਨ੍ਹਾਂ ਨੂੰ ਆਪਾਂ 52 ਅਧਿਕਾਰ ਕਹਿ ਸਕਦੇ ਹਾਂ, ਉਹ ਸਟੇਟ ਵੀ ਯੂਜ਼ ਕਰ ਸਕਦੇ ਜਦੋਂ ਉਹਨਾਂ ਨੂੰ ਜ਼ਰੂਰਤ ਪਵੇ ਅਤੇ ਰਾਜ ਵੀ ਯੂਜ਼ ਕਰ ਸਕਦੇ ਨੇ। ਅਤੇ ਸਮਵਰਤੀ ਸੂਚੀ ਜਿਹੜੀ ਆਸਟ੍ਰੇਲੀਆ ਦੇ ਸੰਵਿਧਾਨ ਤੋਂ ਲਈ ਗਈ ਸੀ। ਇਹ ਦੋਨੇ ਪੁਆਇੰਟ ਤੁਸੀਂ ਯਾਦ ਰੱਖਿਓ, ਇਗਜ਼ਾਮ ਵਿੱਚ ਕਾਫੀ ਵਾਰ ਪੁੱਛੇ ਗਏ ਨੇ ਕਿ ਸਮਵਰਤੀ ਸੂਚੀ ਵਿੱਚ 52 ਵਿਸ਼ੇ ਨੇ ਅਤੇ ਸਮਵਰਤੀ ਸੂਚੀ ਆਸਟ੍ਰੇਲੀਆ ਦੇ ਸੰਵਿਧਾਨ ਤੋਂ ਭਾਰਤੀ ਸੰਵਿਧਾਨ ਵਿੱਚ ਇਨਕਲੂਡ ਕੀਤੇ ਗਏ ਸੀ। ਇਸ ਤੋਂ ਬਾਅਦ ਗੱਲ ਕਰੀਏ ਅਨਸੂਚੀ ਨੰਬਰ 8 ਦੀ, ਇਸ ਵਿੱਚ ਆਪਣੀ ਆਫਿਸ਼ਲੀ ਲੈਂਗੁਏਜ ਹੈ ਜਿਹੜੀ ਭਾਰਤੀ ਭਾਸ਼ਾਵਾਂ ਬਾਰੇ ਦੱਸਿਆ ਗਿਆ ਹੈ, ਮਤਲਬ ਕਿ ਕਿਹੜੀ ਕਿਹੜੀ ਭਾਰਤੀ ਭਾਸ਼ਾ ਦੀ ਭਾਰਤ ਵਿੱਚ ਆਫਿਸ਼ਲੀ ਲੈਂਗੁਏਜ ਨੇ ਉਹਨਾਂ ਬਾਰੇ ਦੱਸਿਆ ਗਿਆ। ਇਸ ਤੋਂ ਬਾਅਦ ਕੁਝ ਮੋਸਟ ਇੰਪੋਰਟੈਂਟ ਪੁਆਇੰਟ ਗੱਲ ਕਰੀਏ 8ਵੀਂ ਅਨਸੂਚੀ ਦੇ ਰਿਗਾਰਡਿੰਗ। 26 ਜਨਵਰੀ 1950 ਦੇ ਸੰਵਿਧਾਨ ਵਿੱਚ ਜਦੋਂ ਸੰਵਿਧਾਨ ਬਣਿਆ ਸੀ ਉਸ ਟਾਈਮ ਟੋਟਲ ਆਫਿਸ਼ਲੀ ਲੈਂਗੁਏਜ ਸੀ ਜਿਹੜੀ ਉਹ 14 ਲੈਂਗੁਏਜ ਸੀ, ਅਤੇ ਵਰਤਮਾਨ ਸੰਵਿਧਾਨ ਵਿੱਚ ਅਜੋਕੇ ਭਾਰਤ ਦੇ ਸੰਵਿਧਾਨ ਵਿੱਚ 22 ਭਾਸ਼ਾਵਾਂ ਜਿਹੜੀ ਆਫਿਸ਼ਲੀ ਲੈਂਗੁਏਜ ਹੈ। ਇਗਜ਼ਾਮ ਵਿੱਚ ਦੋਨਾਂ ਟਾਈਪ ਦੇ ਕੁਐਸਚਨ ਇਹ ਪੁੱਟ ਹੋ ਸਕਦੇ ਆ ਕਿ ਸੰਵਿਧਾਨ ਵਿੱਚ ਕਿੰਨੀ ਭਾਸ਼ਾਵਾਂ ਸੀ, ਤਾਂ 14 ਸੀ। ਜੇ ਇਗਜ਼ਾਮ ਵਿੱਚ ਪੁੱਛਿਆ ਜਾਵੇ ਵਰਤਮਾਨ ਸੰਵਿਧਾਨ ਵਿੱਚ ਕਿੰਨੀ ਭਾਸ਼ਾਵਾਂ ਨੇ, ਤਾਂ 22 ਭਾਸ਼ਾਵਾਂ ਨੇ। ਇਸ ਤੋਂ ਇਲਾਵਾ 8 ਨਵੀਂ ਭਾਸ਼ਾ ਇਨਕਲੂਡ ਕੀਤੀ ਗਈ ਹੈ, ਮਤਲਬ ਪਹਿਲਾਂ 14 ਭਾਸ਼ਾਵਾਂ ਸੀ ਅਤੇ ਉਸ ਤੋਂ ਬਾਅਦ ਅੱਜ 22 ਭਾਸ਼ਾਵਾਂ ਹੋ ਗਈਆਂ, ਤਾਂ 8 ਭਾਸ਼ਾਵਾਂ ਜੁੜ ਗਈਆਂ ਤਾਂ ਹੀ 22 ਭਾਸ਼ਾਵਾਂ ਹੋਈਆਂ ਨੇ, ਤਾਂ 8 ਨਵੀਂ ਭਾਸ਼ਾ ਇਨਕਲੂਡ ਕੀਤੀਆਂ। ਇਹ ਕਿਵੇਂ ਕੀਤੀਆਂ ਸੀ 8 ਨਵੀਂ ਭਾਸ਼ਾ? 21ਵੇਂ ਸੰਵਿਧਾਨ ਸੰਸ਼ੋਧਨ ਦੇ ਅੰਤਰਗਤ ਸਿੰਧੀ ਭਾਸ਼ਾ ਨੂੰ 1967 ਵਿੱਚ 15ਵੀਂ ਭਾਸ਼ਾ ਦੇ ਰੂਪ ਵਿੱਚ ਭਾਰਤੀ ਸੰਵਿਧਾਨ ਵਿੱਚ ਇਨਕਲੂਡ ਕੀਤਾ ਗਿਆ। ਇਗਜ਼ਾਮ ਵਿੱਚ ਪੁੱਛਿਆ ਜਾਂਦਾ ਹੈ ਕਿ ਸਿੰਧੀ ਭਾਸ਼ਾ ਨੂੰ ਕਿਹੜੇ ਸੰਵਿਧਾਨ ਸੰਸ਼ੋਧਨ ਦੇ ਅੰਤਰਗਤ ਭਾਰਤੀ ਸੰਵਿਧਾਨ ਵਿੱਚ ਆਫਿਸ਼ਲੀ ਲੈਂਗੁਏਜ ਘੋਸ਼ਿਤ ਕੀਤਾ ਗਿਆ ਸੀ, ਤਾਂ 21ਵੇਂ ਸੰਵਿਧਾਨ ਸੰਸ਼ੋਧਨ ਦੇ ਅੰਤਰਗਤ 1967 ਵਿੱਚ ਸਿੰਧੀ ਭਾਸ਼ਾ ਨੂੰ 15ਵੀਂ ਭਾਸ਼ਾ ਦੇ ਰੂਪ ਵਿੱਚ ਭਾਰਤੀ ਸੰਵਿਧਾਨ ਵਿੱਚ ਜੋੜਿਆ ਗਿਆ ਸੀ। ਕਾਫੀ ਇੰਪੋਰਟੈਂਟ ਪੁਆਇੰਟ ਹੈ, ਯਾਦ ਕਰ ਲਿਓ ਚੰਗੀ ਤਰ੍ਹਾਂ ਇਸ ਨੂੰ। ਇਸ ਤੋਂ ਬਾਅਦ ਗੱਲ ਕਰੀਏ ਨੇਪਾਲੀ, ਮਨੀਪੁਰ ਅਤੇ ਕੌਂਕੜੀ, ਇਹ ਭਾਸ਼ਾਵਾਂ ਨੂੰ 1999 ਵਿੱਚ 71ਵੇਂ ਸੰਵਿਧਾਨ ਸੰਸ਼ੋਧਨ ਦੇ ਰਾਹੀਂ ਭਾਰਤੀ ਸੰਵਿਧਾਨ ਵਿੱਚ ਜੋੜਿਆ ਸੀ। ਇਸ ਤੋਂ ਬਾਅਦ ਗੱਲ ਕਰੀਏ ਸੰਤਾਲੀ ਭਾਸ਼ਾ, ਮੈਥਲੀ ਭਾਸ਼ਾ, ਡੋਂਗਰੀ ਭਾਸ਼ਾ ਅਤੇ ਬੋਡੋ ਭਾਸ਼ਾ, ਇਹਨਾਂ ਨੂੰ 2003 ਵਿੱਚ 92ਵੇਂ ਸੰਵਿਧਾਨ ਸੰਸ਼ੋਧਨ ਦੁਆਰਾ ਭਾਰਤੀ ਸੰਵਿਧਾਨ ਵਿੱਚ ਜੋੜਿਆ ਗਿਆ ਸੀ। ਇਹ ਮੋਸਟ ਇੰਪੋਰਟੈਂਟ ਪੁਆਇੰਟ ਹੈ। 47 ਬਾਰੇ ਤੁਹਾਡੇ ਤੋਂ ਪੱਕਾ ਇਗਜ਼ਾਮ ਵਿੱਚ ਪੁੱਛਿਆ ਜਾ ਸਕਦਾ, ਮੈਥਲੀ ਬਾਰੇ ਪੁੱਛਿਆ ਜਾ ਸਕਦਾ, ਡੋਂਗਰੀ ਬਾਰੇ ਪੁੱਛਿਆ ਜਾ ਸਕਦਾ, ਜਾਂ ਬੋਡੋ ਭਾਸ਼ਾ ਬਾਰੇ। ਤਾਂ 2003 ਵਿੱਚ ਯਾਦ ਰੱਖੇ ਹੋਏ ਭਾਰਤੀ ਸੰਵਿਧਾਨ ਵਿੱਚ ਇਨਕਲੂਡ ਹੋਈ ਸੀ, ਅਤੇ ਕਿਹੜੇ ਸੰਵਿਧਾਨ ਸੰਸ਼ੋਧਨ ਵਿੱਚ ਹੋਈ ਸੀ, ਅਤੇ 92ਵਾਂ ਸੰਵਿਧਾਨ ਸੰਸ਼ੋਧਨ ਦੇ ਦੁਆਰਾ ਇਹ ਭਾਰਤੀ ਸੰਵਿਧਾਨ ਵਿੱਚ ਇਨਕਲੂਡ ਕੀਤੀ ਗਈ ਸੀ। ਇਸ ਤੋਂ ਇਲਾਵਾ ਇਗਜ਼ਾਮ ਵਿੱਚ ਕਈ ਵਾਰ ਪੁੱਛ ਲਿਆ ਜਾਂਦਾ ਹੈ ਕਿ ਕਿਹੜੀ ਭਾਸ਼ਾ ਇਹ 22 ਭਾਸ਼ਾਵਾਂ ਵਿੱਚੋਂ ਇਨਕਲੂਡ ਨਹੀਂ ਹੈ, ਤਾਂ ਉੱਥੇ ਆਪਾਂ ਨੂੰ ਆਪਸ਼ਨ ਦਿੱਤੇ ਹੋਏ ਨੇ। ਬਸ ਤੁਸੀਂ ਇਹ ਮੇਨ ਪੁਆਇੰਟ ਯਾਦ ਰੱਖੋ, ਅੰਗਰੇਜ਼ੀ ਭਾਸ਼ਾ ਇੱਕ, ਭੋਜਪੁਰੀ ਭਾਸ਼ਾ ਰਾਜਸਥਾਨ ਹੈ, ਰਾਜਸਥਾਨੀ ਭਾਸ਼ਾ, ਬ੍ਰਿਜ ਭਾਸ਼ਾ ਅਤੇ ਅਵਧੀ ਭਾਸ਼ਾ, ਇਹ 5 ਭਾਸ਼ਾਵਾਂ ਨੂੰ ਜਗ੍ਹਾ ਨਹੀਂ ਦਿੱਤੀ ਹੈ ਆਪਣੀ 22 ਆਫਿਸ਼ਲੀ ਲੈਂਗੁਏਜ ਵਿੱਚ, ਮਤਲਬ ਕਿ ਜਿਹੜੀ ਵੀ ਆਪਣੀ ਆਫਿਸ਼ਲੀ ਲੈਂਗੁਏਜ ਹੈ ਸੰਵਿਧਾਨ ਦੇ ਅਕੋਰਡਿੰਗ, ਤਾਂ ਉਹਨਾਂ ਵਿੱਚ ਜੇ ਪੁੱਛ ਲਿਆ ਜਾਵੇ ਕਿ ਕਿਹੜੀ ਭਾਸ਼ਾ ਨਹੀਂ ਹੈ, ਤਾਂ ਜਾਂ ਅੰਗਰੇਜ਼ੀ ਨਹੀਂ ਹੈ, ਭੋਜਪੁਰੀ ਨਹੀਂ ਹੈ, ਅਤੇ ਰਾਜਸਥਾਨੀ ਨਹੀਂ ਹੈ, ਅਤੇ ਬ੍ਰਿਜ ਭਾਸ਼ਾ ਨਹੀਂ ਹੈ, ਅਤੇ ਅਵਧੀ ਭਾਸ਼ਾ ਨਹੀਂ ਹੈ। ਇਸ ਤੋਂ ਬਾਅਦ ਗੱਲ ਕਰੀਏ ਅਨਸੂਚੀ ਨੰਬਰ 9 ਦੀ ਗੱਲ ਕਰੀਏ। ਪਹਿਲੇ ਸੰਵਿਧਾਨ ਸੰਸ਼ੋਧਨ 1951 ਵਿੱਚ ਭੂਮੀ ਸੁਧਾਰ ਬਾਰੇ, ਮਤਲਬ ਕਿ ਭੂਮੀ ਵਿੱਚ ਕਿਹੜੇ ਕਿਹੜੇ ਸੁਧਾਰ ਹੋਣੇ ਚਾਹੀਦੇ ਨੇ, ਸ਼ਡਿਊਲ ਨੰਬਰ 9 ਵਿੱਚ ਇਸ ਵਿੱਚ ਜ਼ਿਕਰ ਕੀਤਾ ਗਿਆ। ਇਹ ਜਿਹੜੀ 9th ਅਨਸੂਚੀ ਸੀ ਇਹ ਪਹਿਲਾ ਸੰਵਿਧਾਨ ਸੰਸ਼ੋਧਨ ਕਰਕੇ ਜੋੜੀ ਗਈ ਹੈ, ਮਤਲਬ ਪਹਿਲਾ ਸੰਵਿਧਾਨ ਸੰਸ਼ੋਧਨ 1951 ਕਰਕੇ ਇਹ
ਸੰਵਿਧਾਨ ਵਿੱਚ ਜੋੜੀ ਗਈ ਹੈ ਅਤੇ ਬਣਾਈ ਗਈ ਹੈ 9th ਅਨੁਸੂਚੀ, ਜਿਸ ਵਿੱਚ ਭੂਮੀ ਸੁਧਾਰ ਬਾਰੇ ਲਿਖਿਆ ਹੋਇਆ ਹੈ ਅਤੇ ਇਸ ਤਰ੍ਹਾਂ ਦੇ ਐਕਟ ਰੱਖੇ ਗਏ ਨੇ ਜਿਨ੍ਹਾਂ ਦਾ ਜੁਡੀਸ਼ੀਅਲ ਰਿਵਿਊ ਨਹੀਂ ਕੀਤਾ ਜਾ ਸਕਦਾ। ਮਤਲਬ ਸੰਸਦ ਕੋਈ ਵੀ ਕਾਨੂੰਨ ਬਣਾ ਸਕਦੀ ਹੈ, ਉਸ ਨੂੰ ਹਾਈ ਕੋਰਟ ਜਾਂ ਸੁਪਰੀਮ ਕੋਰਟ ਖਾਰਿਜ ਨਹੀਂ ਕਰ ਸਕਦਾ ਜੇ ਉਹ ਅਨੁਸੂਚੀ ਨੰਬਰ 9 ਦੇ ਅੰਤਰਗਤ ਆਉਂਦੇ ਨੇ। ਇਸ ਤੋਂ ਇਲਾਵਾ ਅਨੁਸੂਚੀ ਨੰਬਰ 10 ਦੀ ਗੱਲ ਕਰੀਏ, 22ਵਾਂ ਸੰਵਿਧਾਨ ਸੰਸ਼ੋਧਨ 1985 ਕਰਕੇ ਆਪਣੀ 10ਵੀਂ ਅਨੁਸੂਚੀ ਸੰਵਿਧਾਨ ਵਿੱਚ ਇਨਕਲੂਡ ਕੀਤੀ ਗਈ ਹੈ ਅਤੇ ਇਸ ਵਿੱਚ ਦਲ ਬਦਲ ਸਿਸਟਮ ਨੂੰ ਰੋਕਣ ਲਈ ਲੋਅ ਬਣਾਏ ਗਏ ਨੇ, ਜਿਸ ਨੂੰ ਆਪਾਂ ਐਂਟੀ ਡਿਫੈਕਸ਼ਨ ਲੋਅ ਵੀ ਕਹਿ ਦਿੰਦੇ ਹਾਂ। ਦਲ ਬਦਲ ਦਾ ਸਿਸਟਮ ਕੀ ਹੁੰਦਾ ਦੋਸਤੋ? ਕਈ ਵਾਰ ਨੇਤਾ ਦਲ ਬਦਲ ਲੈਂਦੇ ਨੇ, ਮਤਲਬ ਕਿ ਜਿਹੜਾ ਜਿੱਤ ਰਿਹਾ ਹੁੰਦਾ ਉਸਦਾ ਸਾਥ ਛੱਡ ਕੇ ਦੂਸਰੀ ਪਾਰਟੀ ਵਿੱਚ ਰਲ ਜਾਂਦੇ ਨੇ, ਤਾਂ ਇਸ ਦੇ ਅਗੇਂਸਟ ਕੁਝ ਕਾਨੂੰਨ ਇਹਨਾਂ ਨੇ ਬਣਾਏ ਨੇ ਜਿਹੜੇ ਕਿ ਅਨੁਸੂਚੀ ਨੰਬਰ 10 ਵਿੱਚ ਇਨਕਲੂਡ ਕੀਤੇ ਗਏ ਨੇ। ਇਸ ਤੋਂ ਬਾਅਦ ਗੱਲ ਕਰੀਏ 11ਵੀਂ ਅਨੁਸੂਚੀ ਦੀ, ਤਾਂ 73ਵਾਂ ਸੰਵਿਧਾਨ ਸੰਸ਼ੋਧਨ 1993 ਵਿੱਚ ਹੋਇਆ ਅਤੇ ਜਿਸ ਵਿੱਚ ਪੰਚਾਇਤਾਂ ਬਾਰੇ ਜ਼ਿਕਰ ਕੀਤਾ ਗਿਆ। ਇਗਜ਼ਾਮ ਵਿੱਚ ਕਾਫੀ ਵਾਰ ਪੰਚਾਇਤਾਂ ਅਤੇ ਨਗਰ ਪਾਲਿਕਾ ਬਾਰੇ ਅਨੁਸੂਚੀਆਂ ਬਾਰੇ ਪੁੱਛਿਆ ਜਾਂਦਾ ਹੈ, ਤਾਂ ਪੰਚਾਇਤ ਨੂੰ ਯਾਦ ਜੋੜ ਲਓ ਤੁਸੀਂ ਜਿਵੇਂ ਮਰਜ਼ੀ ਰਿਲੇਟ ਕਰਕੇ ਜੋੜ ਲਓ, 11ਵੀਂ ਅਨੁਸੂਚੀ ਬਾਰੇ ਵਿੱਚ ਦੱਸਿਆ ਗਿਆ ਅਤੇ ਜਿਹੜੀ ਨਗਰ ਪਾਲਿਕਾ ਹੈ ਉਸ ਨੂੰ 12ਵੀਂ ਅਨੁਸੂਚੀ ਵਿੱਚ ਦੱਸਿਆ ਗਿਆ ਅਤੇ ਇਹ 79th ਸੰਵਿਧਾਨ ਸੰਸ਼ੋਧਨ ਦੇ ਅੰਤਰਗਤ 1993 ਈਸਵੀ ਵਿੱਚ ਇਹ ਅਨੁਸੂਚੀ ਭਾਰਤੀ ਸੰਵਿਧਾਨ ਵਿੱਚ ਜੋੜੀ ਗਈ। ਦੇਖੋ ਦੋਸਤੋ, ਟਾਈਮ ਥੋੜ੍ਹਾ ਘੱਟ ਸੀ, ਜੇ ਹੁਣ ਮੈਂ ਸਲਾਈਡ ਬਣਾ ਕੇ ਤੁਹਾਨੂੰ ਇਹ ਸਭ ਕੁਝ ਪ੍ਰੋਵਾਈਡ ਕਰਵਾਉਂਦਾ ਤਾਂ ਬਹੁਤ ਹੀ ਜ਼ਿਆਦਾ ਟਾਈਮ ਵੇਸਟ ਹੋ ਜਾਂਦਾ ਹੈ। ਇਸ ਕਰਕੇ ਮੈਂ ਸਭ ਤੋਂ ਈਜ਼ੀ ਤਰੀਕਾ ਤੁਹਾਨੂੰ ਚੁਣਿਆ ਜੋ ਤੁਹਾਨੂੰ ਸਮਝ ਵੀ ਆ ਜਾਵੇ ਅਤੇ ਮੈਨੂੰ ਵੀ ਥੋੜ੍ਹਾ, ਮੇਰਾ ਵੀ ਟਾਈਮ ਥੋੜ੍ਹਾ ਬਚ ਜਾਵੇ, ਤਾਂ ਕਰਕੇ ਇਸ ਤਰ੍ਹਾਂ ਦੀ PDF ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਬਟ ਤੁਸੀਂ ਜੇ ਤੁਹਾਨੂੰ ਨਹੀਂ ਸਮਝ 'ਚ ਆ ਰਿਹਾ ਤਾਂ ਮੈਂ ਜੋ ਵੀ ਬੋਲ ਰਿਹਾ ਉਹ ਤੁਸੀਂ ਲਿਖਦੇ ਰਹੋ, ਮੈਂ ਬਿਲਕੁਲ ਹੀ ਕਰੈਕਟ ਤੁਹਾਨੂੰ ਇਨਫੋਰਮੇਸ਼ਨ ਇਸ ਅਕੋਰਡਿੰਗ ਦੇ ਰਿਹਾ। ਅਤੇ ਇਸ ਤੋਂ ਇਲਾਵਾ ਗੱਲ ਕਰੀ ਕੁਝ ਇੰਪੋਰਟੈਂਟ ਕੁਐਸਚਨ ਜਿਹੜੀ ਵੀ ਮੈਂ ਪ੍ਰੀਵੀਅਸ ਕਲਾਸਾਂ ਤੁਹਾਨੂੰ ਪ੍ਰੋਵਾਈਡ ਕਰਾਈ ਹੈ, ਸੰਵਿਧਾਨ ਸਭਾ ਦੇ ਗਠਨ ਤੋਂ ਲੈ ਕੇ ਅੰਤਰਿਮ ਸਰਕਾਰ ਰਿਲੇਟਡ, ਜੋ ਵੀ ਨਾਗਰਿਕਤਾ ਰਿਲੇਟਡ, ਕਾਨੂੰਨ ਰਿਲੇਟਡ, ਜੋ ਵੀ ਤੁਹਾਨੂੰ ਮੈਂ ਪਹਿਲਾਂ ਕਲਾਸਿਸ ਪ੍ਰੋਵਾਈਡ ਕਰਾਈ ਹੈ, ਜੇ ਤੁਸੀਂ ਉਹ ਦੇਖੀ ਹੈ ਤਾਂ ਇਹਨਾਂ ਕੁਐਸਚਨਾਂ ਨੂੰ ਵੀ ਜ਼ਰੂਰ ਜਾਣਦੇ ਹੋਵੋਗੇ, ਮਤਲਬ ਤੁਹਾਨੂੰ ਆਉਂਦੇ ਹੋਣਗੇ। ਜੇ ਤੁਸੀਂ ਨਹੀਂ ਦੇਖੇ ਹੋ ਕਲਾਸ ਤਾਂ ਇਸ ਵੀਡੀਓ ਦੇ ਐਂਡ ਸਕਰੀਨ ਵਿੱਚ ਮੈਂ ਉਹਨਾਂ ਦੇ ਲਿੰਕ ਦੇ ਦਾਂਗਾ, ਉੱਥੇ ਜਾ ਕੇ ਇੱਕ ਵਾਰੀ ਵਿਜ਼ਿਟ ਕਰ ਲਿਓ। ਤਾਂ ਹੁਣ ਆਪਾਂ ਗੱਲ ਕਰ ਲਈ ਨੇ ਪ੍ਰੀਵੀਅਸ ਕਲਾਸਾਂ ਦੇ ਅੰਤਰਗਤ ਰਿਲੇਟਡ ਕੁਝ ਇੰਪੋਰਟੈਂਟ ਕੁਐਸਚਨ। ਕੁਐਸਚਨ ਨੰਬਰ 1 ਦੀ ਗੱਲ ਕਰੀਏ, ਰਾਜ ਪੁਨਰਗਠਨ ਆਯੋਗ ਨੇ 1 ਨਵੰਬਰ 1950 ਨੂੰ ਕਿੰਨੇ ਰਾਜ ਅਤੇ ਕਿੰਨੇ ਸੰਘ ਰਾਜ ਬਣਾਏ ਸੀ? ਮਤਲਬ 1 ਨਵੰਬਰ 1956 56 ਵਿੱਚ ਆਪਣੇ ਰਾਜ ਕਿ 56 ਤੋਂ ਪਹਿਲਾਂ ਆਪਣੇ ਭਾਰਤ ਵਿੱਚ ਕਿੰਨੇ ਰਾਜ ਸੀ? 1 ਨਵੰਬਰ 1956 ਤੋਂ ਬਾਅਦ ਹੋਰ ਰਾਜ ਇਸ ਵਿੱਚ ਸੰਵਿਧਾਨ ਵਿੱਚ ਜੋੜੇ ਗਏ ਸੀ, ਮਤਲਬ ਹੋਰ ਸਟੇਟ ਬਣਾਏ ਗਏ ਸੀ। ਅਤੇ ਹੁਣ ਗੱਲ ਕਰੀਏ ਜਦੋਂ ਸੰਵਿਧਾਨ ਬਣ ਗਿਆ ਸੀ ਤਾਂ ਜਿੱਦੇ ਸੰਵਿਧਾਨ ਬਣਿਆ 26 ਜਨਵਰੀ 1950 ਤੋਂ ਲੈ ਕੇ 1 ਨਵੰਬਰ 1956 ਦੇ ਵਿਚਕਾਰ ਕਿੰਨੇ ਰਾਜ ਸੀ ਸੰਵਿਧਾਨ ਦੇ ਅਕੋਰਡਿੰਗ? ਤਾਂ 14 ਰਾਜ ਸੀ ਅਤੇ 6 ਯੂਨੀਅਨ ਟੈਰੀਟਰੀ ਸੀ, ਯਾਦ ਰੱਖਿਓ। ਇਸ ਤੋਂ ਬਾਅਦ ਭਾਰਤ ਵਿੱਚ UT ਦਾ ਪ੍ਰਸ਼ਾਸਕ ਕੌਣ ਹੁੰਦਾ? ਮਤਲਬ ਯੂਨੀਅਨ ਟੈਰੀਟਰੀ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਕੌਣ ਪ੍ਰਸ਼ਾਸਨ ਕਰਦਾ ਹੈ? ਤਾਂ ਰਾਸ਼ਟਰਪਤੀ ਯਾਨੀ ਪ੍ਰੈਜ਼ੀਡੈਂਟ ਦੁਆਰਾ ਪ੍ਰਸ਼ਾਸਨ ਹੁੰਦਾ ਉਸ ਵਿੱਚ, ਉਹ ਕਿਸੇ ਨੂੰ ਵੀ ਨਿਯੁਕਤ ਕਰ ਦਿੰਦਾ ਹੈ, ਰਾਸ਼ਟਰਪਤੀ ਹੀ ਨਿਯੁਕਤ ਕਰਦਾ ਹੈ, ਬਟ ਮੇਨ ਜਿਹੜੀ ਪਾਵਰ ਹੁੰਦੀ ਉਹ ਰਾਸ਼ਟਰਪਤੀ ਦੇ ਹੱਥ ਵਿੱਚ ਹੁੰਦੀ ਹੈ। ਕੁਐਸਚਨ ਨੰਬਰ 3 ਦੀ ਗੱਲ ਕਰੀਏ, ਭਾਰਤੀ ਸੰਘ ਦੇ ਅੰਤਰਗਤ ਕਿਸੇ ਰਾਜਾਂ ਨੂੰ ਮਿਲਾਉਣ ਦਾ ਅਧਿਕਾਰ ਕਿਸ ਕੋਲ ਹੈ? ਮਤਲਬ ਆਪਾਂ ਜੇ ਕੋਈ ਰਾਜ ਕਿਸੇ ਹੋਰ ਰਾਜ ਵਿੱਚ ਮਿਲਾਉਣਾ ਚਾਹੁੰਦੇ ਹਾਂ ਜਾਂ ਉਸਨੂੰ ਅਲੱਗ ਡਿਵਾਈਡ ਕਰਨਾ ਚਾਹੁੰਦੇ ਹਾਂ, ਕਿਸੇ ਵੀ ਸਟੇਟ ਵਿੱਚੋਂ 2 ਸਟੇਟ ਬਣਾਉਣਾ ਚਾਹੁੰਦੇ ਹਾਂ, ਤਾਂ ਇਹ ਅਧਿਕਾਰ ਕਿਸ ਕੋਲ ਹੁੰਦੇ ਨੇ? ਤਾਂ ਸੰਸਦ ਕੋਲ ਇਹ ਅਧਿਕਾਰ ਹੁੰਦੇ ਨੇ। ਇਸ ਤੋਂ ਇਲਾਵਾ ਇਗਜ਼ਾਮ ਵਿੱਚ ਇਹ ਇਹਨਾਂ ਦੀ ਜਿਹੜੀ ਫੋਰਮੇਸ਼ਨ ਬਾਰੇ ਪੁੱਛ ਲਿਆ ਜਾਂਦਾ, ਤਾਂ ਯਾਦ ਰੱਖਿਓ ਮਹਾਰਾਸ਼ਟਰ ਦਾ ਜਿਹੜਾ ਨਿਰਮਾਣ ਹੋਇਆ ਸੀ ਮਹਾਰਾਸ਼ਟਰ ਸਟੇਟ ਦਾ 1960 ਵਿੱਚ ਹੋਇਆ ਸੀ, ਰਾਜਸਥਾਨ ਦਾ ਹੋਇਆ ਸੀ 1956 ਵਿੱਚ ਹੋਇਆ ਸੀ, ਹਰਿਆਣਾ ਦਾ ਹੋਇਆ ਸੀ 1966 ਵਿੱਚ ਹੋਇਆ ਸੀ, ਅਤੇ ਇਹ ਸਾਰੇ 1 ਨਵੰਬਰ, ਮਤਲਬ ਮਹਾਰਾਸ਼ਟਰ ਦਾ 1 ਨਵੰਬਰ 1960, ਹਰਿਆਣਾ ਦਾ 1 ਨਵੰਬਰ 1966, ਰਾਜਸਥਾਨ ਦਾ 1 ਨਵੰਬਰ 1956 ਈਸਵੀ ਵਿੱਚ ਇਹ ਬਣੇ ਸੀ ਸਟੇਟ। ਇਸ ਤੋਂ ਇਲਾਵਾ ਕੁਐਸਚਨ ਨੰਬਰ 5 ਦੀ ਗੱਲ ਕਰੀਏ, ਕੌਣ ਨਾਗਰਿਕਤਾ ਦਾ ਅਰਜਨ ਹੇਤੂ ਸ਼ਰਤਾਂ ਦੇ ਨਿਯਮ ਬਣਾਉਂਦਾ ਹੈ? ਮਤਲਬ ਨਾਗਰਿਕਤਾ ਰਿਲੇਟਡ ਕੌਣ ਕਾਨੂੰਨ ਬਣਾਉਂਦਾ ਹੈ? ਤਾਂ ਮੈਂ ਕਾਫੀ ਚੰਗੀ ਕਲਾਸ ਤੁਹਾਨੂੰ ਇਹ ਪ੍ਰੋਵਾਈਡ ਕਰਾਈ ਸੀ, ਆਈ ਹੋਪ ਤੁਹਾਨੂੰ ਯਾਦ ਹੋਵੇਗੀ। ਤਾਂ ਆਰਟੀਕਲ 11 ਵਿੱਚ ਲਿਖਿਆ ਹੋਇਆ ਹੈ ਕਿ ਜਿਹੜੇ ਵੀ ਨਾਗਰਿਕਤਾ ਰਿਲੇਟਡ ਕਾਨੂੰਨ ਬਣਨਗੇ ਉਹ ਸੰਸਦ ਬਣਾ ਸਕਦੇ ਆ। ਇਸ ਤੋਂ ਬਾਅਦ ਗੱਲ ਕਰੀ ਕੁਐਸਚਨ ਨੰਬਰ 6 ਦੇ, ਸੰਵਿਧਾਨ ਨੂੰ ਪਵਿੱਤਰ ਦਸਤਾਵੇਜ਼ ਕਿਸ ਨੇ ਕਿਹਾ ਹੈ? ਤਾਂ ਭੀਮ ਰਾਓ ਅੰਬੇਦਕਰ ਨੇ ਕਿਹਾ ਹੈ। ਇਸ ਤੋਂ ਇਲਾਵਾ ਕੁਝ ਪੁਆਇੰਟ, ਆਰਟੀਕਲ 32 ਨੂੰ ਦਿਲ ਅਤੇ ਆਤਮਾ ਕਿਹਾ ਹੈ? ਭੀਮ ਰਾਓ ਅੰਬੇਦਕਰ ਜੀ ਨੇ। ਇਸ ਤੋਂ ਬਾਅਦ ਗੱਲ ਕਰੀ ਰਾਸ਼ਟਰਪਤੀ ਸ਼ਾਸਨ ਪ੍ਰਵਾਧਾਨ, ਮਤਲਬ ਕਿਸੇ ਵੀ ਸਟੇਟ ਵਿੱਚ ਰਾਸ਼ਟਰਪਤੀ ਸ਼ਾਸਨ ਲੱਗ ਜਾਂਦਾ ਹੈ
ਤਾਂ ਉਸ ਚੀਜ਼ ਨੂੰ ਸੰਵਿਧਾਨ ਵਿੱਚ ਪੜ੍ਹ ਕੇ ਬੀ ਆਰ ਅੰਬੇਦਕਰ ਨੇ ਕਿਹਾ ਕਿ ਇਹ ਮ੍ਰਿਤ ਪੱਤਰ ਹੈ। ਅਤੇ ਆਰਟੀਕਲ 32 ਨੂੰ ਪੜ੍ਹ ਕੇ ਉਸਨੇ ਕਿਹਾ ਕਿ ਇਹ ਦਿਲ ਅਤੇ ਆਤਮਾ ਹੈ ਸੰਵਿਧਾਨ ਦੀ, ਅਤੇ 16 ਪਵਿੱਤਰ ਦਸਤਾਵੇਜ਼ ਪੂਰੇ ਸੰਵਿਧਾਨ ਨੂੰ ਕਿਹਾ ਹੈ ਡਾਕਟਰ ਭੀਮ ਰਾਓ ਅੰਬੇਦਕਰ ਨੇ। ਯਾਰ PDF ਦੀ ਕੁਆਲਿਟੀ ਪਤਾ ਨਹੀਂ ਕਿਸ ਤਰ੍ਹਾਂ ਦੀ ਬਣ ਗਈ ਇਸ ਵਾਰ। ਚਲੋ ਮੈਂ ਤੁਹਾਨੂੰ ਦੱਸਦਾ ਰਹਿੰਦਾ ਕਿਹੜੇ ਕੁਐਸਚਨ ਇਹ, ਤੁਸੀਂ ਰਾਈਟ ਡਾਊਨ ਕਰਦੇ ਰਹੋ। ਕੁਐਸਚਨ ਨੰਬਰ 7 ਦੀ ਗੱਲ ਕਰੀਏ, ਭਾਰਤੀ ਸੰਵਿਧਾਨ ਸਭਾ ਦੀ ਅੰਤਿਮ ਬੈਠਕ ਦੀ ਕੀ ਤਾਰੀਖ ਸੀ, ਮਤਲਬ ਕਿ ਕਦੋਂ ਕੀਤੀ ਗਈ ਸੀ? ਤਾਂ ਯਾਦ ਰੱਖਿਓ 24 ਜਨਵਰੀ 1950 ਦੀ ਅੰਤਿਮ ਬੈਠਕ ਸੀ, ਅਤੇ 12ਵੀਂ ਅੰਤਿਮ ਬੈਠਕ ਸੀ। 12ਵੀਂ ਅੰਤਿਮ ਬੈਠਕ ਵਿੱਚ ਸੰਵਿਧਾਨ ਨੂੰ ਜਿਹੜਾ ਕਿ ਲਾਂਚ ਕਰਨ ਦੀ ਪੂਰੀ ਪ੍ਰਕਿਰਿਆ ਕਰ ਦਿੱਤੀ, ਮਤਲਬ ਸੰਵਿਧਾਨ ਲਾਗੂ ਕਰਨ ਦਾ ਫੈਸਲਾ ਲੈ ਲਿਆ ਗਿਆ ਸੀ। ਅਤੇ ਇੱਕ ਹੋਰ ਪੁਆਇੰਟ ਯਾਦ ਰੱਖਿਓ, 24 ਜਨਵਰੀ 1950 ਨੂੰ ਹੀ ਜਿਹੜਾ ਭਾਰਤ ਦਾ ਪਹਿਲਾ ਰਾਸ਼ਟਰਪਤੀ ਹੈ ਰਾਜਿੰਦਰ ਪ੍ਰਸਾਦ ਨੂੰ ਚੁਣਿਆ ਗਿਆ ਸੀ। ਤਾਂ ਕੁਐਸਚਨ ਨੰਬਰ 8 ਦੀ ਗੱਲ ਕਰੀਏ, ਭਾਰਤੀ ਸੰਵਿਧਾਨ ਨੂੰ 26 ਨਵੰਬਰ 1949 ਨੂੰ ਕਿਸ ਦੁਆਰਾ ਅਧਿਨਿਯਮ ਕੀਤਾ ਗਿਆ ਸੀ? ਤਾਂ ਓਬਵੀਅਸ ਸੰਵਿਧਾਨ ਸਭਾ ਦੁਆਰਾ ਹੀ 26 ਨਵੰਬਰ 1949 ਨੂੰ ਜਸਟਿਸ ਨੂੰ ਅਡੋਪਟ ਕਰ ਲਿਆ ਸੀ। ਕਹਿਣ ਦਾ ਕੁਐਸਚਨ ਦਾ ਵੀ ਭਾਵ ਇਹੀ ਹੈ ਕਿ ਕਿਸ ਦੁਆਰਾ ਅਡੋਪਟ ਕੀਤਾ ਗਿਆ ਸੀ? ਤਾਂ ਸੰਵਿਧਾਨ ਸਭਾ ਦੁਆਰਾ ਇਹ ਅਡੋਪਟ ਕੀਤਾ ਗਿਆ ਸੀ, ਯਾਦ ਰੱਖੋ 26 ਨਵੰਬਰ 1949 ਨੂੰ। ਇਸ ਤੋਂ ਬਾਅਦ ਗੱਲ ਕਰੀਏ ਕੁਐਸਚਨ ਨੰਬਰ 9 ਦੀ, ਕਿਸ ਅਧਿਨਿਯਮ ਦੁਆਰਾ ਭਾਰਤ ਵਿੱਚ ਸੰਘੀ ਨਿਆਂਲਾ ਸਥਾਪਨਾ ਕੀਤੀ ਗਈ ਸੀ? ਤਾਂ ਭਾਰਤ ਸਰਕਾਰ ਐਕਟ 1935 ਦੁਆਰਾ ਜਿਹੜਾ ਫੈਡਰਲ ਜੁਡੀਸ਼ੀਅਲ ਬਣਾਏ ਗਏ ਸੀ, ਤਾਂ ਇਹ ਭਾਰਤ ਸਰਕਾਰ ਐਕਟ 1935 ਦੇ ਅੰਤਰਗਤ ਬਣਾਏ ਗਏ ਸੀ। ਕੁਐਸਚਨ ਨੰਬਰ 10 ਦੀ ਗੱਲ ਕਰੀਏ, ਸੰਵਿਧਾਨ ਸਭਾ ਦਾ ਸਲਾਹਕਾਰ ਕੌਣ ਸੀ? ਤਾਂ BN ਰਾਓ ਜੋ ਸੀ ਉਹ ਭਾਰਤੀ ਸੰਵਿਧਾਨ ਸਭਾ ਦਾ ਸਲਾਹਕਾਰ ਸੀ। ਐਂਡ ਨੈਕਸਟ ਕੁਐਸਚਨ ਦੀ ਗੱਲ ਕਰੀਏ, ਭਾਰਤ ਵਿੱਚ ਆਜ਼ਾਦੀ ਤੋਂ ਬਾਅਦ ਪਹਿਲਾ ਕਾਨੂੰਨ ਮੰਤਰੀ ਕੌਣ ਬਣਿਆ ਸੀ? ਤਾਂ ਭੀਮ ਰਾਓ ਅੰਬੇਦਕਰ ਜੀ ਪਹਿਲੇ ਕਾਨੂੰਨ ਮੰਤਰੀ ਬਣੇ ਸੀ। ਤਾਂ ਦੋਸਤੋ ਇਹ ਤਾਂ ਕੁਝ ਇੰਪੋਰਟੈਂਟ ਪੁਆਇੰਟ ਸੀ ਸ਼ਡਿਊਲ ਰਿਲੇਟਡ। ਇਸ ਤੋਂ ਪਹਿਲਾਂ ਮੈਂ ਕਾਫੀ ਕਲਾਸਿਸ ਸੰਵਿਧਾਨ ਰਿਲੇਟਡ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਹੈ, ਜੇ ਨਹੀਂ ਦੇਖੀ ਤਾਂ ਵਿਜ਼ਿਟ ਜ਼ਰੂਰ ਕਰ ਲਓ। ਐਗਜ਼ਾਮ ਦੇ ਪੁਆਇੰਟ ਆਫ ਵਿਊ ਨਾਲ ਤੁਹਾਨੂੰ ਕਾਫੀ ਹੈਲਪ ਮਿਲੇਗੀ। ਐਂਡ ਜੇ ਇਹ ਵੀਡੀਓ ਬੈਨੀਫਿਸ਼ਲ ਲੱਗਦੀ ਹੈ ਤਾਂ ਪਲੀਜ਼ ਲਾਈਕ ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।